ਹੈਲੋ ਦੋਸਤੋ, ਅੱਜ ਦੀ ਵੀਡੀਓ 'ਚ ਆਪਾਂ ਦੇਖਾਂਗੇ ਵਧੀਆ ਟਾਈਲਾਂ ਦੇ ਡਿਜ਼ਾਈਨ ਤੇ ਤੁਹਾਨੂੰ ਲੈ ਕੇ ਚੱਲਾਂਗੇ ਜਿਹੜੀਆਂ ਸਾਈਡਾਂ ਤੇ ਆਪਾਂ ਕਰਿਆ ਕੰਮ। ਵੀਡੀਓ ਸਕਿਪ ਨਾ ਕਰਨਾ, ਐਂਡ ਤੱਕ ਵੀਡੀਓ ਨੂੰ ਵਾਚ ਕਰਨਾ, ਕਿਉਂਕਿ ਆਪਾਂ ਨੂੰ ਕਿਸੇ ਵੀ ਤਰ੍ਹਾਂ ਦੀ ਟਾਇਲ ਲਗਾਉਣ ਦੀ ਵੀ ਜਾਣਕਾਰੀ ਮਿਲੂਗੀ। ਅੱਜ ਆਪਾਂ ਲਗਾ ਰਹੇ ਹਾਂ ਜੀ ਬਾਥਰੂਮ 'ਚ ਟਾਇਲ। ਇਹ ਗ੍ਰੇ ਕਲਰ ਦੇ ਵਿੱਚ ਹੈ, 2x4 ਦੀ ਟਾਇਲ ਹੈ। ਇਹ ਆਪਾਂ ਟਾਇਲ ਲਾਈ ਹੈ ਜੀ ਵਾਈਟ ਐਡਹੈਸਿਵ ਸੀਮੈਂਟ ਦੇ ਨਾਲ। ਦੋਸਤੋ ਨੀਚੇ ਆਪਾਂ ਲਾਈ ਆ ਫਲੋਰ ਤੇ ਟਾਇਲ 2x4 ਦੀ ਟਾਇਲ ਵਾਈਟ ਕਲਰ ਦੇ ਵਿੱਚ ਹੈ, ਵਿਟਰੀਫਾਈਡ ਟਾਇਲ। ਦੋਸਤੋ ਅੱਜ ਆਪਾਂ ਹੁਣ ਤੁਹਾਨੂੰ ਲੈ ਚੱਲਦੇ ਹਾਂ ਉੱਪਰ ਕੋਠੀ ਦੇ ਵਿੱਚ ਜੋ ਵੀ ਟਾਇਲ ਮਾਰਬਲ ਦਾ ਕੰਮ ਹੈ। ਇਹ ਹੈ ਜੀ ਆਪਣਾ ਮਾਸਟਰ ਬੈਡਰੂਮ। ਇਸ ਦੇ ਵਿੱਚ ਅਸੀਂ ਲਾਈ ਆ ਮੈਟ ਦੇ ਵਿੱਚ, ਤੇ ਟਾਇਲ ਦਾ ਕਲਰ ਹੈਗਾ ਕਰੀਮ ਤੇ 2x4 ਦਾ ਸਾਈਜ਼ ਹੈ। ਬੜਾ ਪਿਆਰਾ ਕਲਰ ਹੈ, ਤੁਸੀਂ ਦੇਖ ਸਕਦੇ ਹੋ। ਇਹ ਆਪਣਾ ਜੀ ਉੱਪਰਲੇ ਬਾਥਰੂਮ ਵਿੱਚ ਵੀ ਗ੍ਰੇ ਕਲਰ ਤੁਸੀਂ ਦੇਖ ਸਕਦੇ ਹੋ, ਇਹ ਵੀ ਬੜਾ ਪਿਆਰਾ ਕਲਰ ਹੈ। ਇਹ ਮੈਟ ਦੇ ਵਿੱਚ ਟਾਇਲ ਲਾਈ ਹੈ ਜੀ, 2x4 ਦਾ ਸਾਈਜ਼ ਹੈ, ਬਲੈਕ ਬਾਕਸ ਭਰੀ ਹੈ ਵਿੱਚ ਵੀ। ਇਹ ਹੈ ਜੀ ਉੱਪਰ ਬਾਹਰ ਵਿਹੜੇ ਦੇ ਵਿੱਚ ਟਾਇਲ ਲਾਈ ਹੈ। ਇਹਦਾ ਸਾਈਜ਼ ਹੈਗਾ ਜੀ 20x20, ਬਲੈਕ ਔਰ ਵਾਈਟ ਦੇ ਵਿੱਚ ਹੈ, ਤੇ ਬਹੁਤ ਸ਼ਾਨਦਾਰ ਚੀਜ਼ ਲੱਗਦੀ ਹੈ। ਉੱਪਰ ਆਪਾਂ ਨੂੰ ਹਮੇਸ਼ਾ ਛੱਤ ਦੇ ਉੱਪਰ ਵਧੀਆ ਟਾਇਲ ਹੀ ਲਾਉਣੀ ਚਾਹੀਦੀ ਹੈ। ਭੱਠੇ ਵਾਲੀ ਟਾਇਲ ਲਾਵਾਂਗੇ ਤਾਂ ਉਹਦੇ ਨਾਲ ਬਿਲਕੁਲ ਸੇਫਟੀ ਨਹੀਂ ਹੋਵੇਗੀ। ਦੋਸਤੋ ਹੁਣ ਤੁਹਾਨੂੰ ਲੈ ਚੱਲਦੇ ਆਪਾਂ ਦੂਸਰੀ ਸਾਈਡ 'ਤੇ, ਜਿੱਥੇ ਆਪਣੇ ਵੀਰ ਕੰਮ ਕਰ ਰਹੇ ਨੇ। ਚਲੋ ਆਪਾਂ ਉੱਥੇ ਚੱਲ ਕੇ ਕੰਮ ਦੇਖਦੇ ਹਾਂ ਵੀ ਕਿਸ ਤਰ੍ਹਾਂ ਦਾ ਕੰਮ ਹੋ ਰਿਹਾ ਹੈ। ਲਓ ਵੀ ਦੋਸਤੋ, ਆਪਾਂ ਪਹੁੰਚ ਗਏ ਦੂਸਰੀ ਸਾਈਡ 'ਤੇ। ਹੁਣ ਅੰਦਰ ਚੱਲ ਕੇ ਦੇਖਦੇ ਹਾਂ ਵੀ ਕਿਸ ਤਰ੍ਹਾਂ ਦਾ ਕੰਮ ਚੱਲ ਰਿਹਾ। ਇਹ ਆ ਸਾਡੇ ਅੰਕਲ ਜੀ ਫੇਰ ਦੀ। ਦੋਸਤੋ ਇਹ ਨੇ ਆਪਣੇ ਛੋਟੇ ਬ੍ਰਦਰ ਸੋਨੀ ਖਾਨ ਤੇ ਮਿਸਤਰੀ ਗੋਪੀ। ਦੋਸਤੋ ਇਹ ਟਾਇਲ ਆਪਾਂ ਲਗਾ ਰਹੇ ਹਾਂ ਲੌਬੀ ਏਰੀਏ ਦੇ ਵਿੱਚ। ਇਸ ਟਾਇਲ ਦਾ ਸਾਈਜ਼ ਹੈ 32x64 ਇੰਚ। ਦੋਸਤੋ ਜੀ ਆਪਾਂ ਇਸ ਤਰੀਕੇ ਦੇ ਨਾਲ ਲੈਵਲ ਕਰਕੇ ਟਾਇਲ ਲਗਾਵਾਂਗੇ। ਇਸ ਤਰ੍ਹਾਂ ਟਾਇਲ ਲਗਾਉਣ ਵਿੱਚ ਆਸਾਨੀ ਵੀ ਹੋਵੇਗੀ ਤੇ ਨੀਚੋਂ ਟਾਇਲ ਖਾਲੀ ਵੀ ਨਹੀਂ ਰਹੇਗੀ। ਦੋਸਤੋ ਸਾਨੂੰ ਇਸ ਤਰ੍ਹਾਂ ਦੇ ਸਪੇਸਰ ਕਲਿੱਪ ਵੀ ਯੂਜ਼ ਕਰਨੇ ਚਾਹੀਦੇ ਨੇ, ਜਿਸ ਨਾਲ ਟਾਇਲ ਦਾ ਬੈਂਡ ਆਸਾਨੀ ਨਾਲ ਨਿਕਲ ਜਾਂਦਾ, ਕਿਉਂਕਿ ਹਰ ਟਾਇਲ ਦੇ ਵਿੱਚ ਬੈਂਡ ਹੁੰਦਾ ਹੈ। ਇਹ ਆਪਾਂ ਸਟੇਅਰ ਵਿੱਚ ਯੂਜ਼ ਕੀਤਾ ਜੀ ਜੈਡ ਬਲੈਕ ਗ੍ਰੇਨਾਈਟ ਮਾਰਬਲ ਤੇ ਸੈਰਾਮਿਕ ਟਾਇਲ ਵਾਈਟ ਦੇ ਵਿੱਚ। ਹਰ ਸਟੈਪ ਦਾ ਸਾਈਜ਼ ਹੈ 10 ਇੰਚ ਤੇ ਰੇਜਰ 6 ਇੰਚ ਤੇ ਡਬਲ ਮੋਲਡਿੰਗ ਵਿੱਚ ਅਸੀਂ ਪਾਈ ਹੈ ਵਾਈਟ ਪੱਟੀ।
ਲਓ ਵੀ ਦੋਸਤੋ, ਹੁਣ ਵੀਡੀਓ ਨੂੰ ਕਰ ਦਿਓ ਲਾਈਕ ਤੇ ਸ਼ੇਅਰ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਮਿਲਦੇ ਆਪਾਂ ਅਗਲੀ ਵੀਡੀਓ ਦੇ ਵਿੱਚ। ਇਸ ਤਰ੍ਹਾਂ ਦੀ ਵਧੀਆ ਵੀਡੀਓ ਲੈ ਕੇ ਆਪਾਂ ਹੋਰ ਆਵਾਂਗੇ। ਕਮੈਂਟ ਕਰਕੇ ਦੱਸਿਓ ਵੀ ਤੁਹਾਨੂੰ ਵੀਡੀਓ ਕਿਸ ਤਰ੍ਹਾਂ ਦੀ ਲੱਗੀ। ਧੰਨਵਾਦ। ਓਕੇ, ਬਾਏ ਬਾਏ।